मेरे वालों तुहानू सारयां नूं प्यार भरी सत श्री अकाल। अज की लाइव वीडियो के थोड़ा स्वागत है। तो राती मैं IPL का मैच देखे, इस करके मेरा गला बहुत ज़्यादा बैठा सी। दिल नहीं सीगा रहा भी लाइव वीडियो बनावा, पर जदों आप बरसात देखिए दिल करैब जा लेकर लाइव वीडियो बाद में एक पंजाब का अज का अपडेट दे देवां सारयां नूं। भाई मैनू नहीं लगता रब इस बार कणक चकन दे दूगा जिद्दां दे हालात होए पए आ। कल दी वीडियो मैं बहुत देखिया, नैटवर्क उहदे पर आ रही सी, अपने सोशल मीडिया पर काफ़ी वीडियो वायरल हो रही सी, भी कई जगह गड़े भी पए आ। रब मेहर करे भी हुण कम रब्बा नेड़ जे पिछे पहुंचे होया, रब अगे होर जोर तो चलदे, रब अगे अरदास कर सकदे रब्बा। पर जिद्दां बदल घुलिया होया ना उपर आसमान दे विच, पूरा बदल घुलिया पिआ, लगदा नहीं वी हट जूगा। मैनू लगता भी हटूगा हूँ ही, बस थोड़ी थोड़ी बिच मेरा गलिया जी गिर रही हैं, बिच स्नो जीदियाँ, मैं स्नो दीदियाँ एहन दिन गलिया बच्चे गिर रही हैं, ये बिच कोई कोई तुसीं दूजे चैनल पर देखना। मैं हूँ ही हाले शिमले तो आया, रात मैच देखने गए हुए थे मोहाली, तो मैच भी पूरा बहुत वधिया मैच होया, पूरे पैसे वसूल मैच होया। जो सारा टूर से वो भी बहुत, मैं पूरे ब्लॉग वीडियो एडिटिंग करने रहा, थकिया हुआ बहुत है, तो कोशिश की थी थोड़े को वीडियो नहीं टूट रखते अपने वास्ते। जो भी कहते जाते हैं देखो हम असं अपनी टीम को सपोर्ट करने गए थे मैचों के, कहते हैं भी जोड़े प्लेयर उत्तर खेलते हैं ना बिच, जब तुम मैच देखते होने जोड़े बाहर बैठे होंगे उन्होंने जोर ज़्यादा लगता, हाले जो प्लेयर खेलते होंगे ना शायद उन्होंने जोर घट लगता हो, पर साडा जोर बहुत लग्या कि हूँ असी अपनी टीम का सपोर्ट करनी है, वो ना जिते ना होर कौन जितू। चलो ये भी आ भी जित हार बनी हुई है, असी कूकां मार मार के इनिया मेरे यार तुम देख लेना। मैं अच्छा वीडियो भी अपडेट करूँगा दूसरे चैनल पर कि एडिटिंग करने वास्ते, मैं भी बहुत थकिया, रात भी 2 बजे घर बड़े हैं, 2 बजे बाद फिर वीडियो एडिटिंग कर लग गया मैं, मैंने सौदे 5 बज गए, तो हूँ मैं उठाया 1-2 बजे दिन के, तो हूँ उठ के मैं खेतक नहीं गेड़ा लग गया, तो आँदी सर जो बरसात शुरू होगी मैं जो घर में भजया मैं भी वो जो दसिया चेतावनी मौसम विभाग वालों दी गई सी भी वह भी पै सकते अपने गड़े भी पै सकते। चलो हम रब के रंग है, ये अगे कि किसी का जोर तो चल नहीं सकता है, बस अभी तो अरदास ही कर सकते हैं रब्बा बटाला हूँ बहुत है, तो अभी ज़्यादा नहीं दे तो दिन मंगते हैं कि सानू 15 या 20 दिन दे दे। वैसे बढ़ती साढ़े पास चल पी है, काले की कमैन भी चल पी, काले ने घट्टो 10-15 किले बढ़ते हैं कि मैं गया कि काले का मैंने फोन आया कि वीडियो मेरे शूट कर ली, मैं भी हम देख मेरे को हाले टाइम नहीं है भी तेरी जरूर वीडियो बना के पाऊँ, क्योंकि काले भी बहुत लोग काले ने फॉलो करते, काले ने बहुत ज़्यादा लोग प्यार करते हैं, कोशिश करता भी काले का भी चैनल बना दे, काले तू भी वीडियो बना बना आप ही पाई जी करी कि हूँ मैं कहाँ मेरे ट्रैवल ब्लॉग शुरू हो जाने, तो बहुत तेज मुझ शुरू हो गया, बहुत बहुत ज़्यादा तेज़ है, मीह बहुत ज़्यादा बिच ना हवा भी चल रही है बहुत तेज, और देखो उधर पानी साढ़े अंदर आ रहा भी हवा ना आ रहा है, तो पानी असं बाहर धक रहे हैं, देखो उतर कोई ना मैं कहता बिच दसता मैं उधर मेरी वाइफ कह रही बिच बर्फ दी डलियां भी गई वो भी दिखा दे, मैं भी हम पता ही है सर रात से अपडेट हो रही है बहुत तेज मीह है। ये लाइव वीडियो मैं चलिए तुम्हें 10 मिनट दिखा दें, लगातार हम देखो 4 मिनट की वीडियो हो चुकी है, 4 मिनट की वीडियो के लगातार ही पै रहा जिदा देखो भी जब सू बरसात हो ज़्यादा अभी जीरी बीजनी है ठीक है जी, उस टाइम रब ने पाना नहीं है। उधर मेरे सर जी चाचे घर के सर जी भी जो तुम वीडियो देखे होना मेरी वीडियो के सर जी घर की कणक बढ़ी पई है, वह कणक भी खराब है, खड़ी कणक का इन्ना नुकसान है जिन्ना खड़ी कणक का ना जिनी वो बढ़ के धरती पर रखी पई ना वह ज़्यादा नुकसान है कि उन्होंने जो बीजा दाणा जो लागन फिर दुआरे फुट सकते हो, उधर कट्ठे हुए उन्होंने गरमैश पै गए दुआरे उंगड़ सकते हैं, हूँ आही है रब्बा हर जल्द जल्द मीह हटा तो धुप्पा चढ़ा ता जो कणक कट के दाने अपने घर लिया सकन, हूँ तो अभी उल्टा ही कह सकते हैं, कहें भी रब्बा रब्बा मीह बरसा साडी कोठी दाने पाओ, रब्बा रब्बा मीह ना बरसा हूँ साडी कोठी दाने पै जाने दे, रब्बा
ਅੱਜ ਲਗਾਤਾਰ ਚੱਲਿਆ ਪੈਗਾ। ਉਹ ਸਾਈਡ ਨੂੰ ਕੁਛ ਲੱਗ ਰਿਹਾ ਵੀ ਨਾ ਕਿ ਹੁਣ ਕੈਮਰੇ 'ਚ ਸਾਫ਼ ਨਹੀਂ ਦੇਖ ਰਿਹਾ, ਮੋਬਾਇਲ ਨਾ ਕੈਮਰੇ ਨਾਲ ਜਿਵੇਂ ਮੋਬਾਈਲ ਵਾਲੀ ਵੀਡੀਓ ਬਣਾ ਰਿਹਾ ਅਤੇ ਉਹ ਸਾਈਡ ਬੱਦਲ ਲੱਗ ਰਹੇ ਥੋੜ੍ਹੇ, ਹੁਣ ਥੋੜ੍ਹਾ ਮੰਦਮ ਹੋਇਆ, ਥੋੜ੍ਹਾ ਵੀ ਥੋੜ੍ਹੇ ਹਟਿਆ ਥੋੜ੍ਹੇ ਘਟਿਆ, ਲੱਗ ਨਹੀਂ ਰਿਹਾ ਵੀ, ਮੈਂ ਤਾਂ ਕਹਿੰਦਾ ਵੀ ਹੁਣ ਵੀ ਹਟ ਗਏ, ਹਾਲੇ ਵੀ ਕੁਛ ਨਹੀਂ, ਹਲੇ ਕਹਿੰਦੇ ਹੁੰਦੇ ਨੇ ਡੁੱਲੇ ਵੇਰ ਕੁਛ ਨਹੀਂ ਵਿਗੜਿਆ, ਹਾਲੇ ਵੀ ਰੱਬਾ ਕੁਛ ਨਹੀਂ ਵਿਗੜਿਆ, ਜੇ ਹਟ ਗਏ ਹੁਣ ਤਾਂ ਵੀ ਧੁੱਪਾਂ ਚੜ੍ਹੇ ਆਵੇ ਨਾ ਮੌਸਮ ਖੁੱਲ੍ਹ ਜਾਵੇ। ਚਲੋ ਉਹਨੂੰ ਸਭ ਦੀ ਫਿਕਰ ਹੈ, ਸਾਡੇ ਸਾਡੀ ਨਹੀਂ ਹੈਗੀ, ਉਹਨੂੰ ਰੱਬ ਨੂੰ ਸਭ ਦੀ ਫਿਕਰ ਹੈ, ਅਸੀਂ ਉਹਦੇ ਵਿੱਚ ਹੀ ਤਾਂ ਜ਼ੋਰ ਚੱਲਦਾ। ਆਹ ਦੇਖੋ ਜੀ ਹੁਣ ਇੱਧਰ ਦੇਖਿਓ, ਮੈਂ ਦਿਖਾਵਾਂ ਉੱਪਰ, ਇਹ ਸਾਈਡ ਨੂੰ ਬੱਦਲ ਜਿਹਾ ਦੇਖੋ ਚਿੱਟਾ ਜਿਹਾ ਹੋ ਗਿਆ, ਇਹ ਸਾਈਡ ਸਾਫ਼ ਜਿਹਾ ਹੋ ਗਿਆ ਥੋੜ੍ਹਾ ਜਿਹਾ। ਚਲੋ ਇਹ ਸੀ ਸਾਡਾ ਅੰਦਰਲੀ ਸਾਈਡ ਦਾ ਵਿਊ, ਹੁਣ ਤੁਹਾਨੂੰ ਮੈਂ ਬਾਹਰਲੀ ਸਾਈਡ ਦਿਖਾਉਂਦਾ ਆਪਣੇ ਘਰ ਦੇ ਬੈਕ ਸਾਈਡ। ਚਲੋ ਉੱਧਰ ਚੱਲਦੇ ਹਾਂ, ਉਹ ਦੇਖੋ ਉੱਪਰ ਮਨਤਾਲਾ ਚੱਲਦਾ। ਬਹੁਤ ਜ਼ੋਰਾਂ ਨਾਲ ਮੀਂਹ ਪੈ ਰਿਹਾ, ਆਹ ਦੇਖੋ ਪਿੰਡ ਦਾ ਪਾਣੀ ਆ ਰਿਹਾ ਇੱਧਰ ਨੂੰ ਵੀ, ਕਿੰਨੀ ਤੇਜ਼ੀ ਨਾਲ ਆ ਰਿਹਾ ਪਾਣੀ, ਆਹ ਉੱਪਰ ਦੇ ਪਾਣੀ ਗਿਰ ਰਿਹਾ ਮਨਤਾਲੇ ਦਾ, ਹੁਣ ਥੋੜ੍ਹਾ ਜਿਹਾ ਘਟਿਆ ਮੀਂਹ। ਸੰਧ ਨਾਲ ਲੱਗਿਆ ਖੜਾ ਇਹ ਸਾਡਾ ਮਨਤਾਲੇ ਦਾ ਉੱਪਰ ਪੈ ਰਿਹਾ ਦੇਖ ਲਓ ਤੁਸੀਂ, ਚਲੋ ਉਸ ਰੱਬ ਨੂੰ ਸਭ ਦੀ ਫਿਕਰ ਹੈ, ਮੇਰੀ ਨਹੀਂ ਹੈਗੀ ਸਭ ਦੀ ਫਿਕਰ ਹੈ ਉਹਨੂੰ, ਕਿਆ ਪਤਾ ਚੰਗੇ ਵਾਸਤੇ ਮੀਂਹ ਪਾਇਆ, ਕੋਈ ਨੁਕਸਾਨ ਨਹੀਂ ਹੋਣਾ ਸੀ, ਕਿਆ ਪਤਾ ਹੁਣ ਰੱਬ ਉਹਦੇ ਰੰਗ ਦਾ, ਵੀਰੇ ਕਹਿੰਦੇ ਰੱਬ ਦੇ ਰੰਗਾਂ ਦਾ ਕਿਸੇ ਨੂੰ ਨਹੀਂ ਪਤਾ। ਇਹ ਹੈ ਜੀ ਕੁਦਰਤ, ਜਿਹਨੂੰ ਆਪਾਂ ਕੁਦਰਤ ਕਹਿ ਸਕਦੇ ਹਾਂ, ਕੁਦਰਤ ਅੱਗੇ ਕਿਹਦਾ ਜ਼ੋਰ। ਉਹ ਸਾਹਮਣੇ ਮੈਂ ਦੇਖ ਰਿਹਾ ਨਾ ਪਾਣੀ ਬਹੁਤ ਤੇਜ਼ ਆ, ਜਿਹੜਾ ਪਾਣੀ ਦਾ ਬਹੁਤ ਤੇਜ਼ ਆ ਵਾਹ, ਇੱਥੇ ਜਿਹਾ ਇੱਕ ਨਾ ਡੱਡੂ ਵਿੱਚ ਗਿਰ ਗਿਆ, ਉਹ ਛਾਲ ਮਾਰ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਪਰ ਉਹ ਨਹੀਂ ਨਿਕਲ ਪਾ ਰਿਹਾ। ਚਲੋ ਹੁਣ ਗਾਹਾਂ ਨੂੰ ਜਿਹੜਾ ਪਿੰਡ ਦਾ, ਸਾਰੇ ਪਿੰਡ ਦਾ ਪਾਣੀ ਜਿਹੜਾ ਇਕੱਠਾ ਹੋ ਜਾਂਦਾ ਜਾ ਕੇ ਉੱਥੇ ਚੌਂਕ ਦੇ ਵਿੱਚ ਜਾ ਕੇ ਉੱਥੇ ਜਾ ਕੇ ਨਿਕਲ ਜੂਗਾ ਭਾਈ। ਚਲੋ ਰੱਬਾ ਹੁਣ ਥੋੜ੍ਹਾ ਘੱਟ ਗਿਆ, ਵੈਸੇ ਹਲਕਾ ਹਲਕਾ ਜਿਹਾ ਪੈਂਦਾ ਹੁਣ, ਉਹ ਦੇਖੋ ਜੇ ਤੁਹਾਨੂੰ ਦਿਖਦਾ ਹੋਵੇ ਨਾ ਕੈਮਰੇ ਦੇ ਵਿੱਚ ਥੋੜ੍ਹਾ ਘੱਟ ਗਿਆ ਇਹ ਸਾਈਡ। ਚਲੋ ਮੈਂ ਕਿਹਾ ਅੱਜ ਦੀ ਲਾਈਵ ਵੀਡੀਓ ਤੁਹਾਨੂੰ ਸਾਰੀ ਦਿਖਾ ਦੇਵਾਂ ਅੱਜ ਦਾ ਮਾਹੌਲ, ਅਤੇ ਮੈਨੂੰ ਤੁਸੀਂ ਆਪਣੇ ਇਲਾਕੇ 'ਚ ਦੱਸਿਓ ਜਿਹੜੇ ਜਿਹੜੇ ਇਲਾਕੇ ਦੇ, ਕੁਛ ਮੈਨੂੰ ਆਏ ਵੀ ਸੀ ਨਾ, ਬਹੁਤ ਮੈਸੇਜ ਆਏ ਹੋਏ ਸੀ ਮੈਨੂੰ, ਅਤੇ ਜਿਹੜੇ ਜਿਹੜੇ ਇਲਾਕੇ 'ਚ ਗੋਲੇ ਪਏ ਆ ਉਹ ਇਲਾਕਾ ਆਪਣਾ ਨਾਂ ਲਿਖ ਕੇ ਦੱਸਿਓ ਵੀ ਤੁਹਾਡੇ ਇਲਾਕੇ 'ਚ ਕਿਹੜੇ ਪਏ ਆ, ਜਿੱਦਾਂ ਹੁਣ ਕੋਈ ਇੱਧਰ ਆਪਣਾ ਹੁਸ਼ਿਆਰਪੁਰ ਸਾਈਡ ਦੇ ਆ ਜਾਂ ਗੁਰਦਾਸਪੁਰ ਸਾਈਡ ਦਾ, ਮਤਲਬ ਵੀ ਗੁਰਦਾਸਪੁਰ ਏਰੀਆ ਕਾਫੀ ਪਏ, ਮੈਨੂੰ ਪਾਕਿਸਤਾਨ ਤੋਂ ਵੀ ਬੜੇ ਵਿੱਚ ਮੈਸੇਜ ਆਏ ਹੋਏ ਸੀ, ਦੱਸ ਰਹੇ ਸੀ ਮੈਨੂੰ, ਕਹਿੰਦੇ ਵੀ ਸਾਡੇ ਸਾਈਡ ਵੀ ਗੋਲੇ ਪਏ ਆ, ਵੀਡੀਓ ਵੀ ਛੋਟੇ ਛੋਟੇ ਵੀਡੀਓ ਕਲਿੱਪ ਬਣਾ ਕੇ ਭੇਜੇ ਮੈਨੂੰ, ਅਤੇ ਜਿਹੜੇ ਜਿਹੜੇ ਇਲਾਕੇ 'ਚ ਪਏ ਆ ਉਹ ਆਪਣਾ ਕਮੈਂਟ 'ਚ ਨਾਂ ਲਿਖ ਦਿਓ, ਅਤੇ ਵੀਡੀਓ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ ਕਿ ਇੱਦਾਂ ਤੁਹਾਡੇ ਵਾਸਤੇ ਬਣਾਉਂਦਾ, ਜਦੋਂ ਤੁਹਾਡੇ ਤੁਸੀਂ ਲਾਈਕ ਵਾਲਾ ਬਟਨ ਦੱਬਦੇ ਮੈਨੂੰ ਖੁਸ਼ੀ ਹੁੰਦੀ ਵੀ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਕੋਸ਼ਿਸ਼ ਕਰਦਾ ਵੀ ਚਲੋ 10-15 ਮਿੰਟ ਦੀ ਤੁਹਾਡੇ ਵਾਸਤੇ ਵੀਡੀਓ ਬਣਾ ਦੇਵਾਂ, ਕੋਈ ਗੱਲ ਵਧੀਆ ਲੱਗੇ ਕਿਸੇ ਬੰਦੇ ਗੱਲ ਨੂੰ, ਦਿਲ ਨੂੰ ਗੱਲ ਵਧੀਆ ਲੱਗ ਜਾਂਦੀ ਹੈ। ਬਹੁਤ ਐਨਰਜੀ ਲੈ ਕੇ ਕੈਮਰਾ ਅੱਗੇ ਬੋਲਣਾ ਪੈਂਦਾ, ਵੈਸੇ ਗਲਾ ਤੱਕ ਸਾਥ ਦੇ ਨਹੀਂ ਸੀ ਰਿਹਾ ਵੀ, ਹੁਣ ਮੈਂ ਕਹਿੰਦਾ ਵੀ 2-3 ਮੇਰੇ ਕੋਲ ਵੀਡੀਓ ਐਡੀਟਿੰਗ ਕਰਨ ਪਈਆਂ, ਅਤੇ ਕੁਛ ਫਿਰ ਵੀ ਮੈਂ ਤੁਹਾਡੇ ਵਾਸਤੇ ਯਾਰ ਤੁਹਾਡੇ ਪਿਆਰ ਵਾਸਤੇ ਵੀਡੀਓ ਬਣਾਤੀ ਆ,
ਵੀਡੀਓ ਨੂੰ ਤੁਸੀਂ ਲਾਈਕ ਕਰਨ ਦਾ ਬਟਨ ਜ਼ਰੂਰ ਦੱਬਣਾ, ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰ ਪਾਸੇ ਪਤਾ ਲੱਗ ਸਕੇ ਵੀ ਅੱਜ ਦਾ ਮਾਹੌਲ ਲਾਈਵ ਵੀਡੀਓ ਅੱਜ ਦੀ। ਅਤੇ ਆਹ ਦੇਖੋ ਇੱਧਰ ਇਸ ਸਾਈਡ, ਚਲੋ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਐਡੀ ਵੱਡੀ ਮੇਰੀ ਵੀਡੀਓ ਦੇਖੀ ਆ, ਧੰਨਵਾਦ ਆ ਵੀਰੇ ਤੁਹਾਡਾ, ਦਿਲੋਂ ਧੰਨਵਾਦ ਕਰਦਾ। ਮੈਂ ਚੰਗੇ ਬੰਦੇ ਹੀ ਬੰਦੇ ਚੰਗਿਆਂ ਨੇ ਤਾਂ ਚੰਗੇ ਹੀ ਬੋਲਣਾ ਹੁੰਦਾ, ਕਹਿੰਦੇ ਜਿਹੜੇ ਮਾੜੇ ਬੰਦੇ ਨੇ ਮਾੜੇ ਬੋਲ ਬੋਲਣੇ ਹੁੰਦੇ ਆ। ਚੰਗੇ ਮੇਰਾ ਵੀਰ ਚੰਗੇ ਬੋਲ ਦਿਓ, ਮਾੜੇ ਆਣੇ ਮਾੜਾ ਬੋਲਣਾ ਹੀ ਬੋਲਣਾ। ਉਹਨੂੰ ਕਹਿੰਦੇ ਕੁੱਤੇ ਦੀ ਪੂਛ ਹੁੰਦੀ ਨੇ, ਜਿੰਨੀ ਮਰਜ਼ੀ ਸਿੱਧੀ ਕਰ ਲਓ ਉਹ ਸਾਲੀ ਐਂ ਰਹਿਣੀ ਹੈ, ਠੀਕ ਹੈ। ਕੋਸ਼ਿਸ਼ ਕਰੇ ਕਰੋ ਵੀ ਕਿਸੇ ਦਾ ਤੁਹਾਡੇ ਕਰਕੇ ਦਿਲ ਨਾ ਦੁਖੇ, ਠੀਕ ਹੈ, ਕਿਸੇ ਦਾ ਵੀ, ਠੀਕ ਹੈ, ਵੀ ਤੁਸੀਂ ਕਿਸੇ ਦਾ ਦਿਲ ਨਾ ਦਿਖਾਓ, ਠੀਕ ਆ। ਜਿਹੜੇ ਹੇਟਰ ਮੈਂ ਤਾਂ ਪਰਵਾਹ ਨਹੀਂ ਕਰਦਾ ਹੈਗਾ, ਵੀ ਤੁਹਾਡੇ ਹੇਟਰਾਂ ਕਰਕੇ ਜਿਹੜੇ ਹੁੰਦੇ ਵਿੱਚ ਇੱਧਰ ਉੱਧਰ ਕਮੈਂਟ ਕਰਦੇ ਆ, ਲਾ ਲਾ ਬਕਵਾਸ ਬਣੀ, ਬਸ ਵੀਰੇ ਜਿਹਨੂੰ ਬਕਵਾਸ ਲੱਗਦਾ ਡਿਸਲਾਈਕ ਕਰ ਦਿਓ, ਫਿਰ ਵੀ ਕੋਈ ਫਰਕ ਨਹੀਂ ਪੈਂਦਾ। ਜਿਹਨੂੰ ਚੰਗੀ ਲੱਗਦੀ ਆ ਵੀਰੇ ਲਾਈਕ ਕਰ ਦਿਓ, ਫਿਰ ਮੈਨੂੰ ਬਹੁਤ ਫਰਕ ਪੈਂਦਾ, ਬੜੀ ਖੁਸ਼ੀ ਹੁੰਦੀ ਹੈ। ਕਮੈਂਟ ਕਰਦੇ ਹੋ ਉਹ ਬੜਾ ਚੰਗਾ ਲੱਗਦਾ, ਤੁਸੀਂ ਕਮੈਂਟ ਕਰਦੇ ਆਪਣੇ ਹੱਥਾਂ ਨਾਲ ਬੜਾ ਬੜਾ ਪਿਆਰਾ ਪਿਆਰਾ ਜਿਹਾ, ਉਹ ਬੜਾ ਚੰਗਾ ਲੱਗਦਾ। ਥੱਕਿਆ ਹੋਇਆ, 3-4 ਦਿਨ ਖਾਣਾ ਪੀਣਾ ਵੀ ਠੀਕ ਨਹੀਂ ਰਿਹਾ ਹੈਗਾ, ਅੱਖਾਂ ਵੀ ਕੁਛ, ਡਾਇਟ ਵੀ ਕੀਤੀ ਆ, ਵਜ਼ਨ ਵੀ ਥੋੜ੍ਹਾ ਘਟਾਇਆ ਆਪਣਾ, ਡਾਇਟ ਵੀ ਕਰਦਾ ਰਿਹਾ, ਇੱਕ ਟਾਈਮ ਰੋਟੀ ਛੱਡ ਕੇ ਰੱਖੀ ਆ, ਥੋੜ੍ਹਾ ਮੋਟਾ ਹੋ ਗਿਆ, ਹੁਣ ਥੋੜ੍ਹਾ ਲੱਗ ਰਿਹਾ ਆਪਣੇ ਆਪ ਨੂੰ। ਇੱਕ ਦੋ ਰਿਸ਼ਤੇਦਾਰ ਮਿਲੇ ਕਹਿੰਦੇ ਬਹੁਤ ਮਾੜਾ ਹੋ ਗਿਆ, ਮੈਂ ਸ਼ੁਕਰ ਆ ਤੁਸੀਂ ਚਲੋ ਮਾੜਾ ਕਿਹਾ, ਨਹੀਂ ਤਾਂ ਦਿਨ ਪਰ ਦਿਨ ਮੇਰਾ ਵੇਟ ਵੱਧਦਾ ਜਾ ਰਿਹਾ ਸੀ, ਹੁਣ ਥੋੜ੍ਹਾ ਅੱਗੇ ਘਟਿਆ। ਥੋੜ੍ਹੀ ਡਾਇਟ ਰੱਖੀ ਆਪਣੀ, ਵਰਜਿਸ਼ ਰੱਖੀ ਆ, ਤੁਰਿਆ ਰੋਜ਼ਦਾ 5-5-6 ਕਿਲੋਮੀਟਰ ਤੁਰਦਾ ਸੀ, ਵਾਕ ਕਰਦਾ ਸੀ। ਚਲੋ ਆਉਣ ਵਾਲੇ ਟਾਈਮ 'ਚ ਵੀ ਤੁਹਾਨੂੰ ਦੱਸੋ ਵੀ ਕਿੱਦਾਂ ਤੁਸੀਂ ਆਪਣੀ ਸਿਹਤ ਠੀਕ ਰੱਖਣੀ ਆ, ਖਾਣਾ ਪੀਣਾ ਕਿੱਦਾਂ ਠੀਕ ਰੱਖਣਾ। ਫਿਰ ਚਲੋ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਵੱਧ ਤੋਂ ਵੱਧ ਦਰੱਖਤ ਲਾਓ, ਹਰਾ ਭਰਿਆ ਰੱਖੋ ਪੰਜਾਬ ਨੂੰ, ਆਪਣਾ ਹਰਾ ਭਰਿਆ ਬਣਾਓ, ਆਪਣੇ ਬਾਰੇ ਨਾ ਸੋਚੋ, ਆਉਣ ਵਾਲੇ ਫਿਊਚਰ ਬਾਰੇ ਸੋਚੋ। ਆਪਾਂ ਆਉਣ ਵਾਲਾ ਫਿਊਚਰ ਸੋਚਦੇ ਨਾ ਵੀਰੇ, ਹਰੇਕ ਬੰਦਾ ਵੀ ਪੈਸੇ ਕਮਾਉਣ ਵਾਲਾ, ਸਾਡਾ ਫਿਊਚਰ ਅੱਗੇ ਠੀਕ ਆ, ਇਹ ਸੋਚੋ ਵੀ ਸਾਡਾ ਜਿਹੜੇ ਅਗਲੇ ਪੀੜ੍ਹੀ ਫਿਊਚਰ ਆ ਉਹਨਾਂ ਬਾਰੇ ਆਪਾਂ ਜ਼ਰੂਰ ਸੋਚੀਏ ਯਾਰ, ਕਹਿਣ ਦੀ ਗੱਲ ਇਹੀ ਹੁੰਦੀ ਆ। ਅਤੇ ਹੁਣ ਦੇਖੋ ਮੈਨੂੰ ਜਿਹੜੇ ਹੇਟਰ ਦੇਖਦੇ ਹੋਣੇ ਵੀ ਕਿਆ ਗੱਲਾਂ ਕਿਆ, ਸਭ ਨੂੰ ਪਤਾ ਹੀ ਹੈ, ਫਿਰ ਇੱਕ ਵੀਰੇ ਕਹਿਣ ਦਾ ਅਤੇ ਸੁਣਾਉਣ ਦਾ ਬਹੁਤ ਫਰਕ ਪੈ ਜਾਂਦਾ, ਬੰਦੇ ਨੂੰ ਕਿਆ ਪਤਾ ਕਿਹੜੀ ਗੱਲ ਦਿਲ ਨੂੰ ਲੱਗ ਜਾਵੇ। ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਬਹੁਤ